प्यारी साध संगत जी, वाहिगुरु जी का खालसा, वाहिगुरु जी की फतेह। पिछले दो भागों विच असी अभ्यासियों लई कुछ जरूरी गल्लां दस चुके हाँ, जो कि टोटल 55 हैं। उन्हां विचों 30 असी दस चुके हाँ, आओ आपां अगे सरवण करिए। 31वां, होमे दा दारू। बंदगी करन वाले नूं कदी भी ये फुरना नहीं फुरना चाहिदा कि वह कुछ बन गया है, पर कई वारी यह मौली खोली या बुखार कईयां नूं हो जाता है ते वह अपने आप नूं 30 मारखां समझण लग पैंदा है, जिस नाल हंकार आ जाता है ते हर जी नूं हंकार चंगा नहीं लगता। नतीजा यह हुंदा है कि बंदा सब कुछ गवा बैंदा है। इसका इलाज यह है कि अपना एक वड्डा सारा पाप उस वेले ही अपने विचार विच लै आओ ते मन नूं कहो कि पुत्रा, जे तू रीण को भर नाम जप के आकड़दा है तां आह उपद्र भी तां तू ही कीता है, हुण दस की उत्तर तेरे पास है। उस हंकार की माँ एकदम मर जाएगी। ईरान का बादशाह दारा होया है, जो पहला भेडा बकरियां चारदा हुंदा सी। ओह जद कदी दरबार विच जांदा जां किसे मुहिम ते जाना हुंदा, एक संदूक अपने नाल रखदा। कई बार दरबारियां ने पुछया कि इस विच कीमती चीज़ है जो तुसी हर वेले अपने नाल रखदे हो। ओह कह के यह टाल दिंदा सी कि इस विच मेरी निजी चीज़ है। एक बारी ओह अड़ गए ते कहण लगे कि बादशाह दी कोई निजी चीज़ नहीं हुंदी। बादशाह ने जद उस नूं खोलिया तां उस दी बदबू सुंघ के सबना ने रुमाल नक ते रख ले। उस विच ओह पाटे पुराने कपड़े सन जो दारा भेड़ां नूं चारदा होया पाया करदा सी। जद कदी भेड़ दे बच्चा होना उस नूं चुक लैंदा सी ते ओह उस उत्ते मींगणा पेशाब कर दिंदा सी। बादशाह ने कहा कि मैं इस नूं इस लई हर वक्त नाल रखदा हाँ कि मेरे अंदर कदी आकड़ ना आ जावे कि मैं बादशाह हाँ। जिहड़े अज बदमाश हन उन्हां ते वी जे परमात्मा की रहमत हो जाए तो वह संत बन सकते हैं। 32वां, पछाण। अभ्यासी नूं यह अंदाजा लाउण लई कि मेरी आत्मक तरक्की किन्नी क है, अगे एक रोज़ नामचा दिता है जिस नूं हर रोज़ भरना है, तो वह सैल्फ एक्सप्लेनेटरी है ते अपने आप ही पता दिंदा है कि मैं अगाह नूं त्रांग रहा हाँ जां कि पिछां परत रहा हाँ। नाल दे नाल उसनूं अपने सुपनियां दी पड़चोल करनी चाहीदी है। सुपने विच बंदे दी अलफ नंगी तस्वीर उसदे सामने आ जांदी है। सब तो गंदी स्टेज उन्हां दी हुंदी है जिन्हां नूं भैड़े सुपने आउण ते ओह याद रहण। उन्हां तों चंगे ओह हन जो भुल जाण। तीसरे नंबर ते ओह हन जिन्हां नूं चंगे सुपने आउण। सब तो उच्ची स्टेज उसदी है जिस नूं सुपने आउण ही ना। दिन दे समें जदों कोई बुरा ख्याल मन विच आ जावे ਤਾਂ ਅਸੀਂ ਲੋਕ ਲੱਜ ਤੋਂ ਡਰਦੇ ਹੋਏ ਉਸ 'ਤੇ ਕਾਬੂ ਪਾਉਣ ਦਾ ਯਤਨ ਕਰਦੇ ਹਾਂ। ਸਹੀ ਗੱਲ ਇਹ ਹੈ ਕਿ ਅਸੀਂ ਪਰਮੇਸ਼ਰ ਤੋਂ ਤਾਂ ਘੱਟ ਹੀ ਡਰਦੇ ਹਾਂ, ਪਰ ਲੋਕਾਂ ਦੀ ਪ੍ਰਸ਼ੰਸਾ ਬਣਾਉਣ ਲਈ ਕਈ ਪ੍ਰਕਾਰ ਦੇ ਖੇਖਣ ਕਰਦੇ ਹਾਂ ਕਿ ਕਿਧਰੇ ਸਾਡਾ ਪਰਦਾ ਫਾਸ਼ ਨਾ ਹੋ ਜਾਵੇ। ਇਸ ਲਈ ਦਿਨੇ ਅਸੀਂ ਮਨ ਨੂੰ ਉਸ ਪਾਸੇ ਤੋਂ ਵਰਜ ਲੈਂਦੇ ਹਾਂ, ਪਰ ਰਾਤ ਨੂੰ ਮਨ 'ਤੇ ਸਾਡਾ ਅਧਿਕਾਰ ਨਹੀਂ ਰਹਿੰਦਾ ਅਤੇ ਫਿਰ ਇਹ ਨੰਗਾ ਨਾਚ ਨੱਚਦਾ ਹੈ। ਜੋ ਮੰਦੇ ਕਰਮ ਇਸ ਨੂੰ ਦਿਨੇ ਨਹੀਂ ਸੀ ਕਰਨ ਦਿੱਤੇ, ਹੁਣ ਨਿਸੰਗ ਹੋ ਕੇ ਕਰਦਾ ਹੈ। ਇਹ ਸਾਡੀ ਅਸਲੀ ਸਟੇਜ ਹੁੰਦੀ ਹੈ ਅਤੇ ਉਸ ਨੂੰ ਦੇਖ ਕੇ ਸਾਡੀ ਗਲਤ ਫਹਿਮੀ ਦੂਰ ਹੋ ਜਾਂਦੀ ਹੈ। ਸੁਪਨੇ ਵਿੱਚ ਰੱਬ ਦਾ ਨਾਮ ਉਸ ਨੂੰ ਯਾਦ ਆਉਂਦਾ ਹੈ ਜਿਸ ਨੇ ਦਿਨੇ ਬੈਠਦਿਆਂ ਉੱਠਦਿਆਂ ਤੁਰਦਿਆਂ ਫਿਰਦਿਆਂ ਇਹ ਅਭਿਆਸ ਪਕਾਇਆ ਹੋਵੇ। ਸੁਪਨੇ ਵਿੱਚ ਦਰਸ਼ਨ ਕੇਵਲ ਉਸ ਨੂੰ ਹੀ ਹੁੰਦੇ ਹਨ ਜਿਸ ਦੇ ਚਿੱਤ ਵਿੱਚ ਨਾਮ ਵਸ ਗਿਆ ਹੋਵੇ। ਕਬੀਰ, ਸੁਪਨਾ ਹੂੰ ਬਰੜਾਏ ਕੈ ਜਿਹ ਮੁਖ ਨਿਕਸੈ ਰਾਮ, ਤਾਂ ਕਿ ਪੱਗ ਕੀ ਪਨ ਹੀ ਮੇਰੇ ਤਨ ਕੋ ਜਾਮ। ਭਗਤ ਜੀ ਫਰਮਾਉਂਦੇ ਹਨ ਕਿ ਜਿਸ ਦੇ ਮੂੰਹ 'ਚੋਂ ਸੁਪਨੇ ਵਿੱਚ ਬਰੜਾ ਕੇ ਰਾਮ ਦਾ ਨਾਮ ਨਿਕਲੇ, ਮੇਰੇ ਚੰਮ ਦੀਆਂ ਜੁੱਤੀਆਂ ਬਣਾ ਕੇ ਉਸਦੇ ਪੈਰੀ ਪਵਾਓ। 33ਵਾਂ, ਸੁਪਨੇ ਘੱਟ ਕਰਨ ਲਈ ਰਾਤ ਨੂੰ 5 ਇਸ਼ਨਾਨਾ, 2 ਹੱਥ 2 ਪੈਰ ਅਤੇ ਮੂੰਹ ਧੋਣਾ ਕਰਕੇ ਅਤੇ ਕੀਰਤਨ ਸੋਹੇਲੇ ਦਾ ਪਾਠ, ਪਿੱਛੋਂ ਬਿਸਤਰੇ 'ਤੇ ਲੇਟੋ, ਸਿਰਹਾਣੇ ਪਾਣੀ ਦੀ ਗੜਵੀ ਰੱਖ ਲਓ। ਰਾਤ ਨੂੰ ਸਿਰਹਾਣਾ ਪੱਛਮ ਜਾਂ ਉੱਤਰ ਵੱਲ ਕਰਕੇ ਸੌਣ ਨਾਲ ਸੁਪਨੇ ਘੱਟ ਜਾਂਦੇ ਹਨ ਅਤੇ ਗੂੜੀ ਨੀਂਦ ਆਵੇਗੀ। ਸਿਰਹਾਣਾ ਪੂਰਬ ਜਾਂ ਉੱਤਰ ਵੱਲ ਵੀ ਕੀਤਾ ਜਾ ਸਕਦਾ ਹੈ, ਪਰ ਦੱਖਣ ਵੱਲ ਕਦਾਚਿਤ ਵੀ ਨਹੀਂ ਕਰਨਾ ਚਾਹੀਦਾ। ਸਾਇੰਸ ਨੇ ਵੀ ਸਾਬਤ ਕੀਤਾ ਹੈ ਕਿ ਧਰਤੀ ਇੱਕ ਮੈਗਨੇਟ ਹੈ
ਜਿਸ ਦਾ ਇੱਕ ਪਾਸਾ ਸਦਾ ਦੱਖਣ ਵੱਲ ਅਤੇ ਦੂਜਾ ਉੱਤਰ ਵੱਲ ਰਹਿੰਦਾ ਹੈ। ਅਤੇ ਦੂਜੀ ਗੱਲ ਇਹ ਹੈ ਕਿ ਵਿਰੋਧੀ ਪੋਲਾਂ ਦੀ ਆਪਸ ਵਿੱਚ ਮਿਲਣ ਦੀ ਸ਼ਕਤੀ ਹੈ ਅਤੇ ਇੱਕੋ ਜਿਹੇ ਪਾਸੇ ਆਪਸ ਵਿੱਚ ਕਦੀ ਵੀ ਮਿਲਣ ਨੂੰ ਤਿਆਰ ਨਹੀਂ। ਬੰਦੇ ਦੇ ਸਰੀਰ ਦੇ ਵੀ ਦੋ ਪੋਲ ਹਨ, ਸਿਰ ਦੱਖਣ ਅਤੇ ਪੈਰ ਉੱਤਰ ਪੋਲ ਹਨ। ਇਸੇ ਲਈ ਪੁਰਾਣੇ ਸਮੇਂ ਵਿੱਚ ਜਦ ਕੋਈ ਬੰਦਾ ਆਪਣੀ ਅਖੀਰੀ ਸਵਾਸਾਂ 'ਤੇ ਆ ਜਾਂਦਾ ਸੀ ਉਸ ਨੂੰ ਭੁੰਜੇ ਲਾ ਦਿੰਦੇ ਸਨ ਅਤੇ ਉਸ ਦਾ ਸਿਰ ਉੱਤਰ ਵੱਲ ਅਤੇ ਪੈਰ ਦੱਖਣ ਵੱਲ ਕਰ ਦਿੰਦੇ ਸਨ ਤਾਂ ਕਿ ਉਸਦੀ ਤੜਫਾਟ ਹਟ ਜਾਵੇ ਅਤੇ ਉਹ ਸੁਖਾਲੀ ਸਵਾਸੀ ਜਾਵੇ। ਅੱਜ ਕੱਲ੍ਹ ਇਸ ਨੂੰ ਇੱਕ ਵਹਿਮ ਸਮਝ ਕੇ ਅਸਾਂ ਛੱਡ ਦਿੱਤਾ ਹੈ। 34, ਇੱਥੇ ਇੱਕ ਹੋਰ ਗੱਲ ਚੇਤੇ ਆ ਗਈ। ਜੇ ਕਿਸੇ ਸਧਾਰਨ ਲੋਹੇ ਨੂੰ ਤੁਸੀਂ ਇੱਕ ਚੁੰਬਕ ਬਣਾਉਣਾ ਹੋਵੇ ਤਾਂ ਉਸਨੂੰ ਕਿਸੇ ਪੱਕੇ ਚੁੰਬਕ ਨਾਲ ਕੁਝ ਦਿਨ ਲਾ ਛੱਡੋ, ਉਸ ਵਿੱਚ ਵੀ ਚੁੰਬਕ ਹੁੰਦਾ ਹੈ, ਉਸਦੀ ਸ਼ਕਤੀ ਆ ਜਾਵੇਗੀ। ਗੁਰਮੁਖ ਇੱਕ ਪੱਕਾ ਚੁੰਬਕ ਹੁੰਦਾ ਹੈ, ਉਸਦੀ ਸੰਗਤ ਕਰਨ ਨਾਲ ਅਸੀਂ ਵੀ ਗੁਰਮੁਖ ਬਣ ਸਕਦੇ ਹਾਂ। ਕਬੀਰ ਚੰਦਨ ਕਾ ਬਿਰਵਾ ਭਲਾ, ਬੇੜੇ ਉਹ ਢਾਕ ਪਲਾਸ, ਹੋਏ ਪੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਧਰੇਕ ਅਤੇ ਪਲਾਹ ਇੱਕ ਨਖਿੱਦ ਜਿਹੇ ਪੇੜ ਹੁੰਦੇ ਹਨ, ਪਰ ਜੇਕਰ ਉਹ ਚੰਦਨ ਦੇ ਪਾਸ ਰਹਿਣ ਤਾਂ ਉਹ ਵੀ ਚੰਦਨ ਬਣ ਜਾਂਦੇ ਹਨ, ਕਿਉਂਕਿ ਉਹ ਭਲਾ ਬੂਟਾ ਹੈ। ਨਾਲ ਹੀ ਕਬੀਰ ਸਾਹਿਬ ਹਦਾਇਤ ਕਰਦੇ ਹਨ ਕਿ ਬਾਂਸ ਦੇ ਬੂਟੇ ਵਾਂਗ ਜੋ ਹੰਕਾਰੀ ਹਨ ਉਹਨਾਂ ਵਿੱਚ ਚੰਦਨ ਦੀ ਖੁਸ਼ਬੂ ਨਹੀਂ ਆਉਂਦੀ। ਕਬੀਰ ਬਾਂਸ ਬੜਾਈ ਬੁੱਢਿਆ, ਇਉਂ ਮਤ ਡੂਬੋ ਕੋਏ, ਚੰਦਨ ਕਹਿ ਨਿਕਟੈ ਬਸੈ, ਬਾਸ ਸੁਗੰਧ ਨਾ ਹੋਏ। 35, ਸਿਰ ਅਤੇ ਪੈਰ ਜੋ ਵਿਰੋਧੀ ਪੋਲ ਹਨ। ਜਦ ਸਾਡਾ ਸਿਰ ਪੈਰਾਂ 'ਤੇ ਡਿੱਗਦਾ ਹੈ ਤਾਂ ਚੁੰਬਕ ਪੱਥਰ ਦੇ ਅਸੂਲ ਅਨੁਸਾਰ ਉਹ ਮਿਲ ਕੇ ਖਿੜਦੇ ਹਨ। ਇਸ ਲਈ ਹੁਕਮ ਹੈ, ਜੋ ਦਿਸੈ ਗੁਰਸਿੱਖੜਾ, ਤਿਸ ਨਿਵ ਨਿਵ ਲਾਗੋ ਪਾਏ ਜੀਓ। 36, ਚਰਨ ਧੂੜ ਗੁਰਸਿੱਖਾਂ ਦੇ ਜੋੜੇ ਝਾੜਨੇ ਇਸ ਕਰਕੇ ਉੱਤਮ ਸੇਵਾ ਹੈ ਕਿਉਂਕਿ ਗੁਰਮੁਖ ਜਦੋਂ ਭਜਨ ਕਰਦਾ ਹੈ ਤਾਂ ਉਸਦੀ ਸਾਰੀ ਸ਼ਕਤੀ ਉਸਦੇ ਚਰਨਾਂ ਵਿੱਚ ਆ ਜਾਂਦੀ ਹੈ ਅਤੇ ਉਹ ਚਰਨ ਜਦ ਕਿਸੇ ਜੋੜੇ ਨੂੰ ਛੂਹਦੇ ਹਨ, ਅਸਪਰਸ਼ ਕਰਦੇ ਹਨ ਤਾਂ ਉਹ ਧੂੜ ਸਾਡੇ ਮੱਥੇ ਲੱਗ ਜਾਵੇ ਤਾਂ ਧੰਨ ਭਾਗ ਸਮਝੋ। ਨਾਨਕ ਧੂੜ ਪੁਨੀਤ ਸਾਧ, ਲੱਖ ਕੋਟ ਪਿਰਾਕੇ। ਹਜ਼ੂਰ ਫਰਮਾਉਂਦੇ ਹਨ ਕਿ ਸਾਧੂ ਦੇ ਚਰਨਾਂ ਦੀ ਧੂੜੀ ਲੱਖਾਂ ਅਤੇ ਕਰੋੜਾਂ ਵਾਰੀ ਪ੍ਰਯਾਗਰਾਜ ਦੇ ਇਸ਼ਨਾਨ ਤੋਂ ਵੀ ਪਵਿੱਤਰ ਹੈ। ਇੱਥੇ ਹੀ ਬਸ ਨਹੀਂ, ਗੰਗਾ ਜਮਨਾ ਗੋਦਾਵਰੀ ਸਰਸੁਤੀ 'ਤੇ ਕਰੇ ਉੱਦਮ, ਧੂਰ ਸਾਧੂ ਕੀ ਤਾਈ, ਕਿਲਵਿਖ ਮੈਲ ਭਰੇ ਪਰੇ ਹਮਰੈ ਵਿੱਚ, ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਭਾਵ ਗੰਗਾ ਜਮਨਾ ਗੋਦਾਵਰੀ ਅਤੇ ਸਰਸਵਤੀ ਸੰਤਾਂ ਦੇ ਚਰਨਾਂ ਦੀ ਧੂੜ ਲੱਭਦੀਆਂ ਫਿਰਦੀਆਂ ਹਨ। ਉਹ ਕਹਿੰਦੀਆਂ ਹਨ ਕਿ ਪਾਪੀ ਲੋਕ ਸਾਡੇ ਵਿੱਚ ਇਸ਼ਨਾਨ ਕਰਕੇ ਸਾਨੂੰ ਪਾਪਣਾਂ 'ਤੇ ਮੈਲੀਆਂ ਬਣਾ ਦਿੰਦੇ ਹਨ ਅਤੇ ਸਾਡੇ ਪਾਪ ਤਾਂ ਹੀ ਉਤਰਦੇ ਹਨ ਕਿ ਸਾਡੇ ਵਿੱਚ ਕੋਈ ਗੁਰਮੁਖ ਇਸ਼ਨਾਨ ਕਰੇ। ਗੁਰਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਭੀ ਗਤ ਪਾਹੇ। ਸ਼੍ਰੀ ਗੁਰੂ ਰਾਮਦਾਸ ਜੀ ਤਾਂ ਇੱਥੋਂ ਤੱਕ ਕਹਿ ਜਾਂਦੇ ਹਨ ਕਿ ਹੇ ਹਰੀ, ਸਾਨੂੰ ਗੁਰੂ ਦੇ ਸਿੱਖਾਂ ਦੀ ਧੂੜ ਬਖਸ਼ ਤਾਂ ਕਿ ਸਾਡੇ ਵਰਗੇ ਪਾਪੀਆਂ ਦੀ ਵੀ ਗਤੀ ਹੋ ਜਾਵੇ। 37, ਇਕਾਗਰਤਾ ਜੋ ਕਿ ਭਜਨ ਬੰਦਗੀ ਦਾ ਮੁੱਖ ਅੰਗ ਹੈ, ਉਸਨੂੰ ਵਧਾਉਣ ਲਈ ਜੇਕਰ ਅਭਿਆਸ ਇਸ ਤਰ੍ਹਾਂ ਕੀਤਾ ਜਾਵੇ ਤਾਂ ਵਧੇਰੇ ਲਾਭਦਾਇਕ ਹੋਵੇਗਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, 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 ਇਸ ਨੂੰ ਮੁੜ ਮੁੜ ਕਰਨਾ ਹੈ। 38, ਕਮਿਸ਼ਨ ਬੀਮਾ ਕੰਪਨੀ ਦਾ ਏਜੰਟ ਜਦ ਕਿਸੇ ਦਾ ਬੀਮਾ ਕਰ ਦਿੰਦਾ ਹੈ ਤਾਂ ਦੋਵਾਂ ਨੂੰ ਲਾਭ ਪ੍ਰਾਪਤ ਹੁੰਦਾ ਹੈ। ਕਰਾਉਣ ਵਾਲੇ ਨੂੰ ਤਾਂ ਭਵਿੱਖਤ ਲਈ ਸਹਾਰਾ ਮਿਲ ਗਿਆ ਅਤੇ ਏਜੰਟ ਨੂੰ ਦੂਜਿਆਂ ਦੀ ਭੇਜੀ ਹੋਈ ਮਾਇਆ 'ਚੋਂ ਕਮਿਸ਼ਨ ਮਿਲਣ ਲੱਗ ਜਾਂਦੀ ਹੈ। ਇਸੇ ਤਰ੍ਹਾਂ ਜਿਹੜਾ ਗੁਰਮੁਖ ਆਪ ਨਾਮ ਜਪਦਾ ਹੈ ਅਤੇ ਹੋਰਨਾਂ ਨੂੰ ਜਪਾਉਂਦਾ ਹੈ ਉਸ ਨੂੰ ਵਧੇਰੇ ਲਾਭ ਮਿਲਦਾ ਹੈ। ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜਪਾਵੈ। 39, ਹੋਰਨਾਂ ਭੁੱਲਿਆਂ ਭਟਕਿਆਂ ਨੂੰ ਅਭਿਆਸ ਵਿੱਚ ਜੋੜਨ ਜਿਹਾ ਪੁੰਨ ਹੋਰ ਕੋਈ ਨਹੀਂ ਅਤੇ ਅਭਿਆਸ ਵਿੱਚ ਬੈਠੇ ਹੋਏ ਨੂੰ ਤੋੜਨ ਜਿਹਾ ਕੋਈ ਪਾਪ ਨਹੀਂ। ਸੋ ਸਾਧ ਸੰਗਤ ਜੀ, ਅੱਜ ਲਈ ਇਤਨੇ ਹੀ ਬਚਨ ਦਾਸ ਵੱਲੋਂ ਸਰਵਣ ਕਰੋ ਜੀ। ਅਗਲੇ ਐਪੀਸੋਡ ਵਿੱਚ ਆਪਾਂ 41ਵੇਂ ਤੋਂ 55ਵੇਂ ਬਚਨ ਤੱਕ ਆਪ ਜੀ ਨੂੰ ਸਰਵਣ ਕਰਵਾਵਾਂਗੇ। ਤਦ ਤੱਕ ਦਾਸ ਨੂੰ ਆਗਿਆ ਦਿਓ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।